যাও যাও এগো, থেমো না থেমো না। শুধুমাত্র ক্যাস্ট্রল অ্যাক্টিভের দারুণ 3x প্রোটেকশন আপনার ইঞ্জিনকে রাখে সর্বদা ফিট। ক্যাস্ট্রল অ্যাক্টিভ। देखिए ड्राइवर का तो हाथ जो है, मेरे को तो सबसे पहले अपने जैसा सरदार दिखाई दिया। इस ढाबे के अंदर घुसने के साथ ही मुझे ये फील हुआ वाकई ये मेरे लिए ही बना हुआ है। মাল্টিভিটামিন খাওয়ার পরেও কেন হচ্ছে এনার্জির অভাব? আপনার মাল্টিভিটামিনে আবার ভিটামিনের অভাব নেই তো? শুধুমাত্র সুপ্রাডিন ডেইলিতে আছে অন্যান্য ব্র্যান্ডের থেকে 2 গুণ বেশি ভিটামিন, মানে 2 গুণ বেশি এনার্জি। সেই জন্য পুষ্টিকর খাবারের পাশাপাশি একটি সুপ্রাডিন ডেইলি, যা আপনার ডেইলি নিউট্রিশনের চাহিদা পূরণ করে।
ਪੱਕੀ ਕੋਈ ਚੀਜ਼ ਨਹੀਂ ਜੱਗ ਤੇ ਮਿੱਤਰਾਂ ਦੀ ਯਾਰੀ ਵਰਗੀ ਪੱਕੀ ਕੋਈ ਚੀਜ਼ ਨਹੀਂ ਜੱਗ ਤੇ ਮਿੱਤਰਾਂ ਦੀ ਯਾਰੀ ਵਰਗੀ ਸੁੱਖ ਲੋਟੇ ਰਿਮ ਗੱਡੀ ਦੇ ਲੋਪ ਵਾਏ ਉੱਚੀ ਰੱਖੀ ਸੋਚ ਕੁੜੇ ਰੱਬ ਰਾਖਾ ਮੂਰੇ ਲਿਖਿਆ ਬੈਕ ਮਿਰਰ ਤੇ ਗੋਤ ਕੁੜੇ ਬੜੇ ਉੱਡਣੇ ਸੱਪ ਰਕਾਨੇ ਰੱਖੇ ਜੁੱਤੀ ਨੇ ਦੱਬ ਕੇ ਮਿੱਤਰਾਂ ਦੀ ਯਾਰੀ ਵਰਗੀ ਪੱਕੀ ਕੋਈ ਚੀਜ਼ ਨਹੀਂ ਜੱਗ ਤੇ ਮਿੱਤਰਾਂ ਦੀ ਯਾਰੀ ਵਰਗੀ ਪੱਕੀ ਕੋਈ ਚੀਜ਼ ਨਹੀਂ ਜੱਗ ਤੇ ਮਿੱਤਰਾਂ ਦੀ ਯਾਰੀ ਵਰਗੀ ਅਸੀਂ ਵੱਖਰਿਆਂ ਅਸੀਂ ਅਥਰੇ ਆਂ ਕੋਈ ਸਾਡਾ ਨਹੀਂ ਕਸੂਰ ਕੁੜੇ ਕਿਉਂ ਅਣਖਾਂ ਨੇ ਕਿਉਂ ਵੜਕਾਂ ਨੇ ਇਲਾਕਾ ਆ ਸੰਗਰੂਰ ਕੁੜੇ ਕਿਉਂ ਅਣਖਾਂ ਨੇ ਕਿਉਂ ਵੜਕਾਂ ਨੇ ਇਲਾਕਾ ਆ ਸੰਗਰੂਰ ਕੁੜੇ ਸੁੱਖ ਲੋਟੇ ਨਾਮ ਚੋਬਰ ਦਾ ਗਾਣੇ ਜੋ ਲਿਖਦਾ ਗੱਡ ਕੇ ਮਿੱਤਰਾਂ ਦੀ ਯਾਰੀ ਵਰਗੀ ਪੱਕੀ ਕੋਈ ਚੀਜ਼ ਨਹੀਂ ਜੱਗ ਤੇ ਮਿੱਤਰਾਂ ਦੀ ਯਾਰੀ ਵਰਗੀ ਪੱਕੀ ਕੋਈ ਚੀਜ਼ ਨਹੀਂ ਜੱਗ ਤੇ ਮਿੱਤਰਾਂ ਦੀ ਯਾਰੀ ਵਰਗੀ